हेलो जी, सत श्री अकाल। मैं हाँ बलबीर भचेंगी और अद्धे घंटे बिच थोड़ा साथ मैं देऊंगा, थोड़ा और मेरा साथ रहूंगा अद्धे घंटे का। तो सब तो पहला मैं एक गीत आपके सामने पेश करना चाहुंदा हाँ। तो उम्मीद है कि आप सारे ठीक होवोगे और राजी खुशी होवोगे। एक लेट मी फाइंड अ गीत देन आप प्ले विद यू, आई बी विद यू इन अ मिनट। एक गीत जा रहा है प्रिया सिंह दे नाम, प्रिया अंबर रेडियो दे हुक्म अनुसार प्रोग्राम चल रहा और उन्होंने ना एक गीत मैं करा क्योंकि इहदे विच काफ़ी यादा साडियां छुपियां हुई हैं। प्रिया जदों संगम रेडियो ते काम करदी हुंदी सी, संगम रेडियो उत्थे सगा अपने लोकल एरिए विच, ते उत्थे इहदे शो वास्ते असी एक ऐड बनाई सगी ते प्रिया दे नाते। ओ गीत केड़ा सगा मैं थोनू सुणाउणा कि प्रिया दे नाते इह गीत है। सॉरी, ओहो प्रिया दे नाते असी इह ऐड बनाई सी। जो सपनों में आया, कौन है जो दिल में समाया, तो झुक गया आसमां भी इश्क मेरा रंग लाया। कौन है जो सपनों में आया, कौन है जो दिल में समाया, तो झुक गया आसमां भी इश्क मेरा रंग लाया। ओ प्रिया, जिंदगी के हर एक मोड़ पे मैं गाता चला जा रहा हूँ, जिंदगी के हर एक मोड़ पे मैं गीत गाता चला जा रहा हूँ। बेखुदी का ये आलम न पूछो, मंजिलों से बढ़ा जा रहा हूँ, मंजिलों से बढ़ा जा रहा हूँ। कौन है जो सपनों में आया, कौन है जो दिल में समाया, तो झूल गया आसमां भी इश्क मेरा रंग लाया। ओ प्रिया, लेकिन रूह को मौत आती नहीं है। जिस्म को मौत आती है लेकिन रूह को मौत आती नहीं है। इश्क रोशन है, रोशन रहेगा, रोशनी इसकी जाती नहीं है, रोशनी इसकी जाती नहीं है। कौन है जो सपनों में आया, कौन है जो दिल में समाया, लो जो गया आसमां भी इश्क मेरा रंग लाया। प्रिया
ਇਹ ਸੀ ਇਹ ਗੀਤ ਰਜਿੰਦਰ ਕੁਮਾਰ ਦੀ ਔਰ ਸਹਿਰਾ ਬਾਂਦੋ ਦੀ ਫਿਲਮ ਸੀ ਔਰ ਇਹਦੇ ਵਿੱਚੋਂ ਇਹ ਜਿਹੜਾ ਗੀਤ ਸੀ ਮੈਂ ਪ੍ਰੀਆ ਦੇ ਨਾਂ ਲਾਇਆ ਪ੍ਰੀਆ ਸਿੰਘ ਦੇ ਨਾਂ ਅੰਬਰ ਰੇਡੀਓ ਦੇ ਕਿਉਂਕਿ ਇਹ ਗੀਤ ਅਸੀਂ ਆਮ ਤੌਰ 'ਤੇ ਐਡ ਬਣਾਇਆ ਕਰਦੇ ਸਾਂ ਪ੍ਰੀਆ ਦੇ ਪ੍ਰੋਗਰਾਮ ਵਾਸਤੇ ਔਰ ਅਤੇ ਪ੍ਰੀਆ ਨੂੰ ਚੇਤਾ ਹੋਊ ਸ਼ਾਇਦ ਨਹੀਂ ਅਤੇ ਅਸੀਂ ਉਹ ਮਤਲਬ ਵੀ ਸੰਘ ਰੇਡੀਓ ਵਾਸਤੇ ਐਡ ਬਣਾਉਂਦੇ ਹੁੰਦੇ ਸੀ ਪ੍ਰੀਆ ਦੇ ਨਾਂ 'ਤੇ ਪ੍ਰੀਆ ਦੇ ਸ਼ੋਅ ਵਾਸਤੇ ਐਨੀਵੇ ਉਮੀਦ ਹੈ ਕਿ ਆਪ ਜੀ ਨੂੰ ਇਹ ਗੀਤ ਪਸੰਦ ਆਇਆ ਹੋਵੇਗਾ ਅਤੇ ਕੌਣ ਸੁਣ ਰਹੇ ਰਜਿੰਦਰ ਭੱਟੀ ਸੁਣ ਰਹੇ ਨੇ ਜੈਜ਼ੀ ਗੋਸਲ ਜੈਜ਼ੀ ਓਕੇ ਕੁਲਵਿੰਦਰ ਨਾਗਰਾ ਬੋਏ ਸੁਣ ਰਹੇ ਨੇ ਰਮਜੀਤ ਖੰਗੂਰਾ ਕੁਲਵਿੰਦਰ ਨਾਗਰਾ ਗੈਨ ਅਤੇ ਸਾਰੇ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਇਸ ਤੋਂ ਪਹਿਲਾਂ ਕਿ ਮੈਂ ਪ੍ਰੋਗਰਾਮ ਅੱਗੇ ਲੈ ਕੇ ਜਾਵਾਂ ਇਹ ਗੀਤ ਮੈਂ ਆਪ ਜੀ ਨੂੰ ਧਾਰਮਿਕ ਸੁਣਾਉਣਾ ਚਾਹੁੰਦਾ ਹੈ ਆਪਣੇ ਵੀਰ ਗੁਰੂ ਨਾਨਕ ਨੂੰ ਇਉਂ ਯਾਦ ਕਰਦੀ ਹੈ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਔਸੀਆਂ ਮੈਂ ਪਾਉਂਦੀ ਪਾਪਾ ਕੇ ਚੂਰੀਆਂ ਸਾਗਾਂ ਨੂੰ ਅਡਾਉਂਦੀ ਰਾਹਾਂ ਤੱਕ ਦਿਨ ਤੇਰੀਆਂ ਸਾਰੇ ਇੱਕ ਵਾਰੀ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਬਰਸਣ ਨੈਣ ਵੇ ਜੋ ਮਾਤਾ ਪਿਤਾ ਆਪਣੇ ਵਸਾਰੇ ਇੱਕ ਵਾਰੀ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਭੈਣ ਨਾਨਕੀ ਪਈ ਇਹ ਪੁਕਾਰੇ ਇੱਕ ਵਾਰੀ ਆ ਜਾ ਵੀਰ ਨਾ ਸਾਡਾ ਰਿਕਾਰਡ ਕੀਤਾ ਗੀਤ ਚੰਗੀ ਗਰੁੱਪ ਦਾ ਦੁਖੀਆਂ ਦੀ ਪੁਕਾਰ ਗੁਰੂ ਨਾਨਕ ਆਜਾਮੀ ਵਿੱਚੋਂ ਉਮੀਦ ਹੈ ਕਿ ਆਪ ਜੀ ਨੂੰ ਇਹ ਧਾਰਮਿਕ ਗੀਤ ਪਸੰਦ ਆਇਆ ਹੋਵੇਗਾ
क्योंकि आम तौर पर मैं ये धार्मिक गीतों शो अपना शुरू करता हूँ, लेकिन अज क्योंकि प्रिया के नाते मैं के एक गीत ला दीए, इस करके वह गीत प्रिया के नाते लाया है। तो हूँ आप एक गीत होर सुनते हैं, वो तो बाद फिर देखते हैं, प्रोग्राम भी है अद्धे घंटे का हैगा। एक गज़ल आप जी सुना चाहता सी मैं, असी मतलब एशियन सोंग कॉन्टेस्ट गाते होंगे सके, उम्मीद है कि आप जी पसंद आएगी। यह गज़ल तुसी शायद टेलीविजन पर सुनी होगी जो एशियन सोंग कॉन्टेस्ट होंगे सन, वैसे काफ़ी पुरानी मैमरी हैगी है, उम्मीद है कि आप जी पसंद आएगी। उर्दू की गज़ल आ, चार कलन आप सामने पेश करदा, कुलविंदर रमनजीत खंगूरा, कुलविंदर नागरा। शब ही सपनों में तेरे, जलवों के नजारे होते हैं होते शब ही सपनों में तेरे, जलवों के नजारे होते हैं। जब जान कहीं छुप जाता है, बेताब सितारे होते हैं। हर शब ही सपनों में तेरे, जाते हैं परवाने भी। तुमको समझते हो जिनको, वो तो अंगारे होते हैं। हर शब ही सपनों में तेरे, सागर में जी चाहता हसन बह जाऊं मैं, जी चाहता हसन बह जाऊं मैं। हर मौज साहिल बनती है, तूफान किनारे होते हैं। हर शब ही सपनों में तेरे, हर शब ही सपनों में।
ਇਹ ਗਜ਼ਲ ਅਸੀਂ ਏਸ਼ੀਅਨ ਸੌਂਗ ਕੋਂਟੈਸਟ 'ਤੇ ਗਾਈ ਸੀਗੀ ਔਰ ਅਵਾਰਡ ਵੀ ਜਿੱਤਿਆ ਸੀਗਾ। ਇਹ ਮਤਲਬ ਮੁਹੰਮਦ ਯੂਸ ਸਾਹਿਬ ਆਮ ਤੌਰ 'ਤੇ ਮੁਕਾਬਲਾ ਕਰਾਇਆ ਕਰਦੇ ਸਾਂ ਏਸ਼ੀਅਨ ਸੌਂਗ ਕੋਂਟੈਸਟ 'ਤੇ। ਫਿਰ ਉੱਥੇ ਸਾਨੂੰ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਜਾਣੀ ਪੈਂਦੀ ਸੀਗੀ ਅਤੇ ਇਸ ਕਰਕੇ ਇਹ ਏਮਨ ਕਲਿਆਣ ਦੀ ਸਕੇਲ ਵਿੱਚ ਥੋੜ੍ਹੀ ਜਿਹੀ ਮਿਲਦੀ ਜੁਲਦੀ ਹੈ ਅਤੇ ਦਾਦਰਾ ਵਿੱਚ ਇਹ ਗਜ਼ਲ ਅਸੀਂ ਗਾਈ ਸੀ। ਉਮੀਦ ਹੈ ਕਿ ਆਪ ਜੀ ਨੂੰ ਪਸੰਦ ਆਈ ਹੋਵੇਗੀ। ਇਹਦੇ ਵਿੱਚ ਜਦੋਂ ਅਸੀਂ ਏਸ਼ੀਅਨ ਸੌਂਗ ਕੋਂਟੈਸਟ 'ਤੇ ਇਹ ਗਜ਼ਲ ਗਾਈ ਸੀ ਨਾਲ ਮੇਰੇ ਮਜੀਸ਼ੀਅਨ ਪਤਾ ਕੌਣ ਸੀਗੇ, ਡੈਨੀ ਚਰਨ ਜੀ ਡੀ ਸੀ ਐੱਸ ਦੇ, ਚਾਰਲੀ ਡੀ ਸੀ ਐੱਸ ਦਾ ਪਲੇਅਰ ਗਿਟਾਰ ਪਲੇਅਰ ਅਤੇ ਫੀਰਾ ਅਤੇ ਹੋਰ ਹਰਬਲਾਸ ਝੱਲੀ ਅਤੇ ਅਰਸ਼ਦ ਮਾਲਿਕ ਜਿਹੜਾ ਤਬਲਾ ਪਲੇਅਰ ਪਾਕਿਸਤਾਨ ਤੋਂ ਆਇਆ ਸੀਗਾ ਔਰ ਉਹ ਤਾਰੀ ਦਾ ਕੀ ਕਹਿੰਦੇ ਹੁੰਦੇ ਗੁਰੂ ਭਰਾ ਸੀਗਾ, ਮਤਲਬ ਉਹਨਾਂ ਨੇ ਸੇਮ ਉਸਤਾਦ ਕੋਲੋਂ ਤਬਲਾ ਸਿੱਖਿਆ ਸੀਗਾ ਜਿੱਥੋਂ ਤਾਰੀ ਨੇ ਸਿੱਖਿਆ। ਸੋ ਅਰਸ਼ਦ ਮਾਲਕ ਸਾਡੇ ਨਾਲ ਤਬਲਾ ਵਜਾ ਰਿਹਾ ਸੀ ਅਤੇ ਡੈਨੀ ਹੁਣੀ ਹੈ ਮਤਲਬ ਡੈਨੀ ਡੀ ਸੀ ਐੱਸ ਅਤੇ ਚਾਰਲੀ ਗਿਟਾਰ ਵਜਾ ਰਿਹਾ ਸੀ। ਉਦੋਂ ਅਸੀਂ ਇਹ ਗਜ਼ਲ ਗਾ ਕੇ ਅਵਾਰਡ ਜਿੱਤਿਆ ਸੀਗਾ। ਸੋ ਉਹ ਉਦੋਂ ਦੀ ਇਹ ਰਿਕਾਰਡਿੰਗ ਹੈਗੀ ਹੈ ਸਾਡੇ ਕੋਲ ਪਈ ਸੀ, ਮੈਂ ਕਿਹਾ ਚੱਲ ਤੁਹਾਡੇ ਨਾਲ ਸਾਂਝੀ ਕਰਾਂ ਕਿਉਂਕਿ ਡਿਫਰੈਂਟ ਟਾਈਪ ਆਫ ਦਾ ਮਿਊਜ਼ਿਕ ਮੈਂ ਆਪ ਜੀ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਕਿ ਤੁਸੀਂ ਉਹ ਗੀਤ ਸੁਣੋ ਜਿਹੜੇ ਕਦੇ ਸੁਣੇ ਨਹੀਂ ਜਾਂ ਬਹੁਤ ਚਿਰ ਹੋ ਗਿਆ ਸੁਣਿਆ ਨੂੰ ਅਤੇ ਸਾਡੀਆਂ ਯਾਦਾਂ ਮਤਲਬ ਕਿ ਤਾਜ਼ੀਆਂ ਹੋ ਜਾਂਦੀਆਂ। ਇੱਕ ਹੋਰ ਗੀਤ ਆਪ ਸਾਹਮਣੇ ਪੇਸ਼ ਕਰਾਂ, ਬਹੁਤ ਬਹੁਤ ਥੈਂਕ ਯੂ ਜੋ ਪਿਆਰ ਨਾਲ ਸੁਣ ਰਹੇ ਨੇ। ਇਹ ਸਾਡਾ ਗੀਤ ਇਹ ਹੈਗਾ ਸਿੱਧੂ ਦਾ, ਬਲ ਸਿੱਧੂ ਦਾ ਲਿਖਿਆ ਗੀਤ ਆ ਜਿਹਨੇ ਰੇਲ ਗੱਡੀ ਲਿਖੀ ਸੀਗੀ। ਇਹ ਬਲ ਦਾ ਲਿਖਿਆ ਹੋਇਆ ਗੀਤ ਆਪ ਸਾਹਮਣੇ ਪੇਸ਼ ਕਰਦੇ, ਉਮੀਦ ਆਪ ਜੀ ਨੂੰ ਪਸੰਦ ਆਵੇਗਾ। ਵੀ ਲੰਘ ਗਿਆ ਅੱਜ ਵੀ ਚੜ ਪਿਆ ਪਲਕੇ ਵੀ ਲੰਘ ਜਾਣਾ ਬੀਤੀ ਜਾਣਾ ਬੰਦਿਆ
जिन्हां ने बीती जाना ਦਿਨਾਂ ਨੇ ਬੀਤੀ ਜਾਣਾ ਬੰਦਿਆ ਦਿਨਾਂ ਨੇ ਬੀਤੀ ਜਾਣਾ ਇਹ ਟਾਈਮ ਕਦੇ ਰੁਕਦਾ ਨਹੀਂ ਚੱਲਦਾ ਹੀ ਰਹਿੰਦਾ ਦਿਨ ਚੜ੍ਹਦੇ ਆ ਦਿਨ ਚੜ੍ਹ ਜਾਂਦਾ ਰਾਤ ਪੈ ਜਾਂਦੀ ਇਸੇ ਤਰ੍ਹਾਂ ਟਾਈਮ ਜਿਹੜਾ ਰੁਕਦਾ ਨਹੀਂ ਜਿਹੜਾ ਟਾਈਮ ਲੰਘ ਗਿਆ ਮੁੜ ਕੇ ਵਾਪਸ ਨਹੀਂ ਆਉਂਦਾ ਇਸ ਕਰਕੇ ਟਾਈਮ ਤੋਂ ਫਾਇਦਾ ਉਠਾਇਆ ਕਰੋ ਔਰ ਟਾਈਮ ਤੋਂ ਜੋ ਵੀ ਕੰਮ ਕਰਨਾ ਉਹ ਮਤਲਬ ਟਾਈਮ ਸਿਰ ਕਰ ਲਓ ਕਿਉਂਕਿ ਜਦੋਂ ਟਾਈਮ ਹੱਥ ਵਿੱਚੋਂ ਨਿਕਲ ਜਾਂਦਾ ਫਿਰ ਬੰਦਾ ਪਛਤਾਉਂਦਾ ਹੈ ਅਤੇ ਜੋ ਵੀ ਕਰਨਾ ਕਹਿੰਦੇ ਨੇ ਰਾਵਣ ਕਹਿੰਦਾ ਸੀ ਕਿ ਅੱਜ ਦਾ ਕੰਮ ਕੱਲ੍ਹ ਉੱਤੇ ਨਾ ਛੱਡੋ ਕਿ ਕੱਲ੍ਹ ਦਾ ਪਤਾ ਨਹੀਂ ਕਿ ਕੀ ਹੋਣਾ ਇਸ ਕਰਕੇ ਜੋ ਵੀ ਕਰਨਾ ਅੱਜ ਹੀ ਕਰੋ ਕਿਉਂਕਿ ਅੱਜ ਹੀ ਤੁਹਾਡੇ ਕੋਲ ਹੈਗਾ ਆ ਅਤੇ ਜੋ ਟਾਈਮ ਤੁਹਾਡੇ ਕੋਲ ਇਸ ਵੇਲੇ ਹੈਗਾ ਉਹਦੇ ਤੋਂ ਫਾਇਦਾ ਉਠਾਉਣਾ ਚਾਹੀਦਾ ਕੋਈ ਵੀ ਤੁਸੀਂ ਕੰਮ ਕਰਨਾ ਉਹਨੂੰ ਮਤਲਬ ਕਿ ਕੱਲ੍ਹ 'ਤੇ ਨਾ ਛੱਡੋ ਮਤਲਬ ਜੋ ਵੀ ਕਰਨਾ ਮਤਲਬ ਕਹਿਣ ਦਾ ਕਿ ਟਾਈਮ ਟਾਈਮ ਤੋਂ ਮਤਲਬ ਟੇਕ ਯੂ ਟਾਈਮ ਐਂਡ ਜਲਦੀ ਤੋਂ ਜਲਦੀ ਉਹ ਕੰਮ ਕਰ ਲੈਣਾ ਚਾਹੀਦਾ ਸੋ ਇੱਕ ਕਵਾਲੀ ਮੈਂ ਆਪ ਜੀ ਨੂੰ ਸੁਣਾਵਾਂ ਟਾਈਮ ਵੀ ਹੋ ਰਿਹਾ ਹੈ ਮੇਰਾ ਅਤੇ ਇਸ ਕਰਕੇ ਮੈਂ ਅੱਜ ਓਵਰ ਟਾਈਮ ਨਹੀਂ ਲੈਣਾ ਅਤੇ ਕੱਲ੍ਹ ਕਹਿੰਦੇ ਸੀ ਓਵਰ ਟਾਈਮ ਥੋੜ੍ਹੀ ਜਿਹਾ ਲੈ ਗਿਆ ਮੈਂ ਸੋਰੀ ਅਤੇ ਇੱਕ ਕਵਾਲੀ ਤੁਹਾਨੂੰ ਸੁਣਾ ਦੇਵਾਂ ਕਿਸੇ ਸ਼ਾਇਰ ਨੇ ਪੁੱਛਿਆ ਇਸ਼ਕ ਕੋਲੋਂ ਕੀ ਪੁੱਛਿਆ ਕਿਉਂ ਤੂੰ ਅੱਜ ਕੱਲ ਲੁੱਕ ਲੁੱਕ ਕੇ ਰਹਿਣ ਲੱਗਾ ਕਦੇ ਹੁੰਦਾ ਸੈ ਮਸ਼ਹੂਰ ਜਹਾਨ ਅੰਦਰ ਤੇ ਕਿਉਂ ਤੂੰ ਅੱਜ ਕੱਲ ਛੁਪ ਛੁਪ ਕੇ ਬਹਿਣ ਲੱਗਾ ਵਾਹ ਵਾਹ ਅੱਗੋਂ ਇਸ਼ਕ ਨੇ ਮੋੜ ਜਵਾਬ ਦਿੱਤਾ ਕੀ ਜਵਾਬ ਦਿੱਤਾ ਕੀ ਪੁੱਛਦਾ ਸ਼ਾਇਰ ਬੋਲਿਆ ਮੈਨੂੰ ਆਸ਼ਕਾਂ ਗਲੇ ਦੇ ਨਾਲ ਲਾਇਆ ਤੇ ਜ਼ਾਲਮ ਦੁਨੀਆ ਨੇ ਸਦਾ ਰੋਲਿਆ ਵਾਹ ਵਾਹ ਮੇਰੇ ਇਸ਼ਕ ਦੀ ਤੂੰ ਕਹਾਣੀ ਕੀ ਪੁੱਛਦਾ ਓਏ ਬੇਦਰਦ ਮਨ ਦੀ ਨਦਾਨੀ ਕੀ ਪੁੱਛਦਾ ਮੇਰੇ ਇਸ਼ਕ ਦੀ ਤੂੰ ਕਹਾਣੀ ਕੀ ਪੁੱਛਦਾ ਓਏ ਦਰਦ ਜ਼ਮਾਨੇ ਦੀ ਨਦਾਨੀ ਕੀ ਪੁੱਛਦਾ ਮੇਰੇ ਇਸ਼ਕ ਦੀ ਤੂੰ ਕਹਾਣੀ ਕੀ ਪੁੱਛਦਾ ਹੀਰ ਰਾਂਝੇ ਨੇ ਜਦੋਂ ਸੀ ਇਸ਼ਕ ਕੀਤਾ ਵਾਹ ਵਾਹ ਤੇ ਮੈਨੂੰ ਜ਼ਹਿਰ ਦੇ ਕੇ ਤੇ ਮਾਰ ਦਿੱਤਾ ਸੱਸੀ ਪੁੰਨੂ ਦੇ ਅੰਦਰ ਵਸਿਆ ਮੈਂ ਤੇ ਮੇਰਾ ਬਦਨ ਸਾੜ ਦਿੱਤਾ ਇਹ ਦੁਨੀਆ ਹੈ ਜੀਣ ਨਿਦੇਂਦੀ ਜੀਣ ਨਿਦੇਂਦੀ ਜ਼ਹਿਰ ਪਿਆਲਾ ਪੀਣ ਨਿਦੇਂਦੀ ਪੀਣ ਨਿਦੇਂਦੀ ਇਹ ਦੁਨੀਆ ਹੈ ਜੀਣ ਨਿਦੇਂਦੀ ਜ਼ਹਿਰ ਪਿਆਲਾ ਪੀਣ ਦੇਂਦੀ ਬੇਦਰਦਾਂ ਦੀ ਨਿਸ਼ਾਨੀ ਕੀ ਪੁੱਛਦਾ ਬੇਦਰਦ ਜ਼ਮਾਨੇ ਦੀ ਨਦਾਨੀ ਕੀ ਪੁੱਛਦਾ ਹਾਏ ਹਾਏ ਮੇਰੇ ਇਸ਼ਕ ਦੀ ਤੂੰ ਕਹਾਣੀ ਕੀ ਪੁੱਛਦਾ ਬਾਗਾਂ ਦੇ ਵਿੱਚ ਫੁੱਲ ਜਦ ਖਿੜਦੇ ਪੌੜੇ ਵਾਚਨ ਦੇ ਲਈ ਫਿਰਦੇ ਪੌੜੇ ਵਾਚਨ ਦੇ ਲਈ ਕਰਦੇ
फुलां दी कर दे बरानी की पुछदा ओए बेदर्द जमाने दी नदानी की पुछदा मेरे इश्क दी तू कहानी की पुछदा पट चीर मिया गिरजे में खादे चीर मिया नहीं वालद का पट चीर मिया चना विच आया तूफान की पुछदा बेदर्द जमाने दी नदानी की पुछदा मेरे इश्क दी तू कहानी की पुछदा बेदर्द जमाने दी नदानी की पुछदा मेरे इश्क दी तू कहानी की पुछदा कहानी की पुछदा कहानी की पुछदा कहानी की पुछदा जमाने दी कहानी की पुछदा मेरे इश्क दी तू कहानी की पुछदा कहानी की पुछदा मेरे इश्क दी तू नदानी की पूछदा थैंक यू वेरी मच सारे दा जिन्हें प्रेम ना सुने कुलविंदर नागराज जी रमनदीप जी ते कौन कौन होर है गया सारे दा जैजी गोसल जैजी आप सारे बहुत बहुत धन्यवाद ते आपां मिलांगे निक्की नीर थैंक यू वेरी मच ते जिहड़े भी सत्ती बिलन भी सुन रहे ने आप सारिआं दा बहुत बहुत धन्नवाद है ते जिन्हां दा नाम नहीं मैं लै सकिया सॉरीआं क्योंकि कई बार जो गाणा चल रहा हुंदा फिर मतलब ना फिर पढ़ने औखे हो जांदे सो इत्थे समाप्ति 6:30 हो गया ते मेरे वल्लों सलाम नमस्ते सति श्री अकाल अगले हफ्ते मैं मिलूंगा फ्राइडे ये 2-3 तक कवि दरबार होगा उम्मीद आ गॉड जो परमात्मा ने चाहिए तो क्योंकि कवि भी थोड़ी जी डरते हैं कोरोना वायरस तो एनीवे मैं उन्होंने क्या फोन करके तुम मैं कविता भर भेज सकते हो तो कवि दरबार होगा 2-3 उस तो बाद 3-4 तक मेरा अपना शो होगा प्रिया सिंह के हुक्म अनुसार सो इत पर समाप्ति है थैंक यू जिन्हें प्रेम ने सुने थैंक यू वेरी मच बड़े गुठे बड़े हार्ड भेजे ने मैं सारे बहुत धन्यवाद करदा दलबीर अंबलबीर चंगी ग्रुप वालों आप सारे बहुत धन्यवाद है तुम सुन रहे अंबर रेडियो 99.4 FM उत्ते प्रिया सिंह के हुक्म अनुसार मेरे वालों असलाम नमस्ते सत श्री अकाल गुड ईवनिंग एंड वाहेगुरु जी का खालसा वाहेगुरु जी की फतेह थैंक यू जिन्हें प्यार ना तू सुन रहे हो हजे भी दिल भेज रहे हो हार्ट भेज रहे हो अंगूठे भेज रहे हो थैंक यू वेरी मच मेरा एक मिनट उपर होगा यार गुड बाय थैंक यू वेरी